ਵਿਊਅਰਸ ਫਿਰ ਦਾ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਸੱਚ ਸੱਚ ਵਿੱਚ ਜੀ। ਡਾਕਟਰ ਸਾਹਿਬ, ਸਾਡੀ ਅਗਲੀ ਈਮੇਲ ਆਈ ਹੈ ਹਰਦੀਪ ਸਿੰਘ ਸ਼ੋਕਰ ਜੀ ਦੀ, ਟੋਰਾਂਟੋ ਕੈਨੇਡਾ ਤੋਂ। ਇਹ ਲਿਖਦੇ ਹਨ, ਡਾਕਟਰ ਜੀ ਅਤੇ ਨੀਲਮ ਕੌਰ ਜੀ, ਸਤਿ ਸ਼੍ਰੀ ਅਕਾਲ। ਡਾਕਟਰ ਜੀ, ਤੁਸੀਂ ਦੱਸ ਦਿੱਤਾ ਸੀ ਕਿ ਮੰਤਰੀ ਬਾਦਲ ਸੋਨੀਆ ਗਾਂਧੀ ਦਾ ਬੰਦਾ ਹੈ, ਤੁਹਾਨੂੰ ਕਿਵੇਂ ਪਤਾ ਹੈ? ਬਹੁਤ ਚੀਜ਼ਾਂ ਤੁਸੀਂ ਪਹਿਲਾਂ ਦੱਸਣਾ, ਤੁਹਾਡੀ ਬਹੁਤ ਨੌਲੇਜ ਹੈ। ਅਤੇ ਦਰਬਾਰ ਸਾਹਿਬ ਵਿੱਚ ਬਾਦਲ ਸਾਹਿਬ ਨਹੀਂ ਚਾਹੁੰਦੇ ਕਿ ਕੋਈ ਖਾਲਿਸਤਾਨ ਦੀ ਗੱਲ ਹੋਵੇ, ਅਤੇ ਮਾਨ ਸਾਹਿਬ ਨੂੰ ਇਕੱਲਾ ਸਮਝਦੇ ਹਨ, ਮਤਲਬ ਇਕੱਲੇ ਖਾਲਿਸਤਾਨੀ। ਪਰ ਜੇ ਦਾਲ ਵਿੱਚ ਕੋੜਕੂ ਹੋਵੇ ਤਾਂ ਉਹ ਦੰਦ ਭੰਨ ਦਿੰਦਾ ਹੈ, ਅਤੇ ਹੁਣ ਸਿੱਖ ਜਾਗ ਪਏ ਹਨ, ਖਾਲਿਸਤਾਨ ਜਿੰਦਾਬਾਦ। ਜੀ ਡਾਕਟਰ ਸਾਹਿਬ, ਜ਼ਿੰਦਾਬਾਦ ਜ਼ਿੰਦਾਬਾਦ। ਵੀਰ ਹਰਦੀਪ ਸਿੰਘ ਸ਼ੋਕਰ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਟੋਰਾਂਟੋ ਕੈਨੇਡਾ ਤੋਂ ਲਿਖਿਆ ਜੀ, ਕਈ ਦਿਨ ਪਹਿਲਾਂ ਦੀ ਹੈ ਉਹਨਾਂ ਦੀ ਈਮੇਲ। ਸੋ ਅਸੀਂ ਕੋਈ ਹੋਰ ਵਿਦਿਆ ਤਾਂ ਨਹੀਂ ਜਾਣਦੇ, ਨਾ ਹੀ ਕੋਈ ਇਸ ਕਿਸਮ ਦੀ ਹੁੰਦੀ ਹੈ ਜੀ। ਇੰਨਾ ਕੁ ਹੁੰਦਾ ਕਿ ਵੀ ਤੁਸੀਂ ਜਿਹੜਾ ਚਾਰ ਚਫੇਰਾ ਹੁੰਦਾ ਜਾਂ ਕਿਸੇ ਬੰਦੇ ਦਾ ਦੀਆਂ ਨਸਲੋ ਹਰਕਤ ਹੁੰਦੀ ਹੈ, ਉਸਦੀ ਪੈੜ ਚਾਲ, ਉਸਦੇ ਐਂਬੀਸ਼ਨ, ਉਸਦਾ ਪਿਛੋਕੜ, ਉਹਨਾਂ ਸਾਰਿਆਂ ਤੋਂ ਅੰਦਾਜ਼ਾ ਲਾ ਕੇ ਦੇਖਦੇ ਹੋ ਵੀ ਅਲਟੀਮੇਟਲੀ ਕੌਣ ਪਤੰਗਾ ਅਤੇ ਕੌਣ ਭੂੰਡ ਹੈ ਜੀ। ਜਿਵੇਂ ਮੈਨੂੰ ਯਾਦ ਹੈ ਵੀ ਲਹਿਰ ਦੇ ਵੇਲੇ, ਉਹਨਾਂ ਦਾ ਮੈਂ ਨਾਂ ਤਾਂ ਨਹੀਂ ਲਵਾਂਗਾ, ਇੱਕ ਜਥੇਦਾਰ ਜਿਹੜੇ ਉੱਥੋਂ ਛੱਡ ਕੇ ਆ ਗਏ ਅਕਾਲ ਤਖ਼ਤ ਸਾਹਿਬ ਤੋਂ, ਸੋ ਉਹਨਾਂ ਦਾ ਵਿਰੋਧ ਹੋਇਆ ਬਾਹਰ ਵੀ, ਅਤੇ ਲੈਂਕਰਸ਼ਿਮ ਐਲ ਏ ਦੇ ਵਿੱਚ ਹੁਣ ਤਾਂ ਚੜ੍ਹਾਈ ਕਰ ਗਏ ਸਰ ਮਲਕੀਤ ਸਿੰਘ ਸਿੱਧੂ, ਉਹ ਵੀ ਉਹਨਾਂ ਦੇ ਪ੍ਰੇਮੀ ਸੀ, ਸਾਡੇ ਨਾਲ ਵੀ ਉਹ ਕਾਫ਼ੀ ਹਿੱਤ ਕਰਦੇ ਸੀ ਜੀ। ਸੋ ਉਹ ਮੈਨੂੰ ਕਹਿਣ ਲੱਗੇ ਕਿ ਜੀ ਅਸੀਂ ਤੁਹਾਡੀ ਮੀਟਿੰਗ ਕਰਵਾਉਣਾ ਚਾਹੁੰਦੇ ਹਾਂ, ਕਿਉਂਕਿ ਜੁਝਾਰੂ ਜਥੇਬੰਦੀਆਂ ਨੇ ਕਿਹਾ ਸੀ ਕਿ ਵੀ ਉਹਨਾਂ ਨੂੰ ਕੋਈ ਗੁਰਦੁਆਰਾ ਪਲੇਟਫਾਰਮ 'ਤੇ ਨਾ ਆਉਣ ਦਿਓ। ਸੋ ਮੈਨੂੰ ਕਹਿਣ ਲੱਗੇ ਵੀ ਸਮੱਸਿਆ ਕੀ ਹੈ ਜੀ। ਮੈਂ ਕਿਹਾ ਜੀ ਬਾਕੀ ਤਾਂ ਵੇਰਵੇ ਨੇ ਕਿ ਉਹਨੇ ਕੀ ਕਿਹਾ, ਇਹਨੇ ਕੀ ਕਿਹਾ, ਉਹਦੇ 'ਚ ਹਰ ਇੱਕ ਦਾ ਪੱਖ ਹੋਏਗਾ। ਪਰ ਮੈਂ ਕਿਹਾ ਜੀ ਸਧਾਰਨ ਗੱਲ ਇਹ ਹੈ ਵੀ ਇੱਕ ਭੂੰਡ ਜਿਹੜਾ ਹੈ ਉਹ ਆ ਕੇ ਰਲ ਗਿਆ ਪਤੰਗਿਆਂ ਦੇ ਵਿੱਚ, ਪਰਵਾਨਿਆਂ ਦੇ ਵਿੱਚ ਜੀ। ਅਤੇ ਕਹਿਣ ਲੱਗਾ ਜੀ ਮੈਂ ਵੀ ਪਰਵਾਨਾ। ਉਹਨਾਂ ਕਿਹਾ ਵੀ ਨਹੀਂ ਤੂੰ ਨਹੀਂ ਹੈਗਾ, ਉਹ ਕਹਿੰਦਾ ਨਹੀਂ ਮੈਂ ਤੁਹਾਡੀ ਨਸਲ ਹੀ ਹੈ ਮੇਰੀ ਜੀ। ਸੋ ਮੈਂ ਕਿਹਾ ਉਹਨਾਂ ਨੇ ਇੱਕ ਲਾਈਟ ਜਗਦੀ ਸੀ, ਅੱਗ ਬਲਦੀ ਸੀ, ਉਹਦੇ 'ਚ ਉਹਨਾਂ ਨੇ ਕਿਹਾ ਵੀ ਜਾ ਉੱਥੇ ਪੰਜ ਗੇੜੇ ਦੇ ਕੇ ਆ। ਉਹ ਆਇਆ, ਉਹਨੇ ਪੰਜ ਗੇੜੇ ਗੂੰ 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 ਕੀਤਾ, ਪੰਜ ਵਾਰੀ ਘੁੰਮ ਕੇ ਵਾਪਸ ਪਹੁੰਚ ਗਏ। ਉਹਨਾਂ ਨੇ ਫਿਰ ਢਾ ਲਿਆ, ਉਹਨੂੰ ਕਹਿੰਦੇ ਸੀ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਤੂੰ ਪਤੰਗਾ ਨਹੀਂ ਹੈਗਾ, ਪਤੰਗਾ ਹੁੰਦਾ ਤਾਂ ਸੜ ਮਰਨਾ ਸੀ, ਤੂੰ ਐਂ ਹੀ ਭੂੰਡ ਹੈ। ਸੋ ਇਹ ਹੁੰਦਾ ਕਿ ਵੀ ਤੁਹਾਨੂੰ ਪਤਾ ਹੁੰਦਾ ਕਿ ਵੀ, ਮੈਂ ਉਹਨਾਂ ਨੂੰ ਕਿਹਾ ਜੀ ਪ੍ਰੋਬਲਮ ਇਹ ਹੈ ਕੋਈ ਕਿਸੇ ਦਾ ਕੋਈ ਵਿਕ ਗਿਆ ਨਹੀਂ ਵਿਕਿਆ ਕਮਜ਼ੋਰ ਹੈ, ਹੁੰਦਾ ਇਹ ਹੈ ਵੀ ਸੰਤ ਪਿੰਡਾਂ ਵਾਲਿਆਂ ਨੇ ਆਪਣੀ ਸ਼ਹਾਦਤ ਦੇ ਨਾਲ ਜਿਹੜੀ ਖਾਲਿਸਤਾਨ ਦੀ ਸਪਿਨ ਉਹ ਬਣਾ ਦਿੱਤੀ ਹੈ ਕਿ ਸਿੱਖਾਂ ਨੂੰ ਲੀਡ ਉਹੀ ਕਰ ਸਕਦਾ ਜਿਹੜਾ ਮਰਨ ਲਈ ਤਿਆਰ ਹੈ ਜੀ, ਜਿਹਨੇ ਜਾਣ ਜਿਹੜਾ ਸਿਰ ਤਲੀ 'ਤੇ ਰੱਖਿਆ ਹੋਇਆ, ਜਿਹੜਾ ਰੈਡੀ ਹੈ ਇਸ ਗੱਲ ਦੇ ਲਈ। ਔਰ ਮੈਂ ਕਿਹਾ ਕਿ ਵੀ ਜਿਹੜਾ ਜਾਨ ਬਚਾ ਕੇ ਲੜਨਾ ਚਾਹੁੰਦਾ ਵੀ ਭਾਵੇਂ ਭਾਵਨਾ ਲੜਨ ਦੀ ਹੋਏ, ਜਾਨ ਬਚਾ ਕੇ ਮਰਨ ਨੂੰ ਤਿਆਰ ਨਹੀਂ ਹੈ। ਇੱਕ ਤਾਂ ਹੈ ਕਿ ਵੀ ਤੁਸੀਂ ਇਹ ਵੀ ਨਹੀਂ ਹੈ ਵੀ ਤੁਸੀਂ ਕੋਈ ਮਰਨਾ ਮਿੱਥਿਆ ਹੋਇਆ, ਪਰ ਦੂਸਰੇ ਪਾਸੇ ਇਹ ਹੈ ਵੀ ਤੁਸੀਂ ਜਿਹੜਾ ਫੈਸਲਾ ਲੈਂਦੇ ਹੋ ਉਸ 'ਤੇ ਤੁਸੀਂ ਡਟਦੇ ਹੋ, ਇਸ ਲਈ ਵੀ ਕਿ ਜੇ ਤੁਹਾਡੀ ਈਵਨ ਜਾਨ ਵੀ ਉਹਦੇ 'ਚ ਚਲੀ ਜਾਏ ਤੁਹਾਨੂੰ ਪਰਵਾਹ ਨਹੀਂ ਹੈ, ਵੀ ਉਹ ਇੱਕ ਸਪਿਨ ਸੈੱਟ ਕੀਤੀ ਹੋਈ। ਔਰ ਜਿਹੜਾ ਉਸ ਸਪਿਨ ਦੇ ਵਿੱਚ ਹੁਣ ਆ ਜਾਂਦਾ ਉੜ ਜਾਂਦਾ, ਉਹ ਫਿਰ ਭਾਵੇਂ ਕਿਸੇ ਦਾ ਨਾਂ ਲੈ ਲਓ। ਇਹ ਸਾਰੇ ਪੀਰੀਅਡ 'ਚ ਚਾਰ ਪੰਜ ਕਰੈਕਟਰ ਉਹ ਆਏ ਨੇ ਜਿਹੜਾ ਜਿਹਨਾਂ ਨੂੰ ਪੰਥ ਨੇ ਬੜਾ ਮਾਣ ਦਿੱਤਾ, ਜੁਝਾਰੂਆਂ ਨੇ ਵੀ ਸਿਰ 'ਤੇ ਚੁੱਕਿਆ, ਜੁਝਾਰੂ ਲੀਡਰਸ਼ਿਪ ਦਾ ਵੀ ਉਹਨਾਂ ਨੂੰ ਜਿਹੜਾ ਲੀਡਰਸ਼ਿਪ 'ਚ ਰਹਿਣ ਦਾ ਵੀ ਮਿਲਿਆ ਮੌਕਾ, ਲੇਕਿਨ ਅਲਟੀਮੇਟਲੀ ਉਹ ਬਾਊਂਸ ਆਊਟ ਹੁੰਦੇ ਚਲੇ ਗਏ ਜੀ। ਸੋ ਉਹਨਾਂ ਨੇ ਮਨਪ੍ਰੀਤ ਬਾਦਲ ਦੇ ਹਵਾਲੇ ਨਾਲ ਕਿਹਾ। ਸੋ ਤਾਂ ਜ਼ਾਹਰ ਹੈ ਵੀ ਉਹ ਤਾਂ ਨਜ਼ਰ ਹੀ ਆਉਂਦਾ ਸੀ ਕਿ ਵੀ ਲੜਾਈ ਇਹ ਸੀ ਵੀ ਤਾਏ ਨੇ ਕਿਹਾ ਸੀ ਵੀ ਤੈਨੂੰ ਚੀਫ ਮਿਨਿਸਟਰ ਬਣਾਵਾਂਗਾ, ਆਪਣਾ ਵਾਰਸ ਬਣਾਵਾਂਗਾ, ਕਿ ਵੀ ਤੂੰ ਲੰਡਨੋਂ ਪੜ੍ਹ ਕੇ ਆਇਆ, ਮੁੰਡਾ ਮੇਰਾ ਨਲਾਇਕ ਹੈ, ਆਇਆ ਤਾਂ ਅਮਰੀਕਾ ਦੀ ਕੋਈ ਡਿਗਰੀ ਡੁਗਰੀ ਲੈ ਕੇ ਹੀ ਹੈ ਸੁਖਬੀਰ ਜੀ, ਪਰ ਤੇਰੇ ਨਾਲੋਂ ਨਲਾਇਕ ਹੈ। ਅਤੇ ਉਹ ਜਿਹੜੀ ਮਾਂ ਸੀ ਮੁੰਡੇ ਦੀ, ਉਹਨੇ ਕਿਹਾ ਕਿ ਵੀ ਮੈਂ ਮਰਨ ਤੋਂ ਪਹਿਲਾਂ ਮੇਰੇ ਮੁੰਡੇ ਦੇ ਸਿਰ 'ਤੇ ਤਾਜ ਰੱਖ ਜੀ। ਆਹ ਰੌਲਾ ਸੀ ਉਹਨਾਂ ਦਾ, ਬਾਕੀ ਤਾਂ ਹੁਣ ਚਾਰ ਵਾਰੀ ਉਸੇ ਗਿੱਦੜਬਾਹਾ ਸੀਟ ਤੋਂ ਜਿੱਤਿਆ। ਸੋ ਉਸ ਲੜਾਈ ਦੇ ਵਿੱਚ ਉਹਨੂੰ ਜਦੋਂ ਹੁਣ ਤਾਏ ਨਾਲ ਲੜਨਾ, ਦੂਜੀ ਧਿਰ ਕੋਲ ਫਿਰ ਉਹੀ ਜਾਣਾ ਜਿਹੜੀਆਂ ਦੋ ਧਿਰਾਂ ਨੇ ਪਾਰਟੀਆਂ, ਤਾਏ ਨੇ ਕੱਢਤਾ, ਫਿਰ ਤਾਈ ਕੋਲ ਪਹੁੰਚ ਗਿਆ ਸੋਨੀਆ ਤਾਈ ਕੋਲ ਜੀ। ਫਿਰ ਸੋਨੀਆ ਤਾਈ ਨੇ ਵੀ ਕਰਕੇ ਕਿਵੇਂ ਹੁਣ ਬਠਿੰਡੇ ਤੋਂ ਲੜਾਇਆ ਹੀ ਕਾਂਗਰਸ ਦੇ ਸਿੰਬਲ 'ਤੇ ਲੜਿਆ, ਹਾਲਾਂ ਵਿੱਚ ਵਿਚਾਲੇ ਉਹਨੇ ਕੀਤਾ, ਭਗਤ ਸਿੰਘ ਵਰਗੀ ਪੱਗ ਬੰਨ ਲਈ, ਮਿੱਟੀ ਨੂੰ ਜਾ ਕੇ ਖਟਕਲ ਕਲਾਂ ਆ ਗਿਆ, ਸਹੁੰ ਖਾ ਲਈ ਦੂਜਾ ਪਹਿਲੇ ਦਿਨ ਤੋਂ। ਇੱਥੇ ਵੀ ਜਦੋਂ ਆਇਆ ਬਾਹਰ ਬੜੇ ਲੋਕ ਗਏ ਦੇਖਣ ਸੁਣਨ, ਸਰੀ 'ਚ, ਟੋਰਾਂਟੋ 'ਚ, ਕਿ ਜੀ ਮਨਪ੍ਰੀਤ ਬਾਦਲ ਜੀ ਇਹੀ ਬਦਲ ਹੈ ਬਾਦਲ ਦਾ। ਉਹ ਮੈਂ ਕਿਹਾ ਵੀ ਇਹ ਇਹਨਾਂ ਦਾ ਇਹ ਉਹੀ ਹੈ,
ਇਸ ਇਹਦੇ ਪੱਲੇ ਨਹੀਂ ਹੈ ਕੁਛ ਵੀ, ਕਿਉਂਕਿ ਹੈ ਹੀ ਬੇਸਿਕ ਤੇ ਹੈ ਵੀ ਤੁਹਾਡੀ ਮੋਟੀਵੇਸ਼ਨ ਕੀ ਹੈ, ਤੁਸੀਂ ਇਮਾਨਦਾਰੀ ਨਾਲ ਕੋਈ ਤਬਦੀਲੀ ਵੱਲ ਤੁਰੇ ਹੋ ਜਾਂ ਤੁਹਾਡਾ, ਜੇ ਤੁਹਾਡੀ ਲੜਾਈ ਉਹ ਸੀ, ਬਾਕੀ ਦਾ ਜੋ ਕੰਮ ਬਾਦਲ ਨੇ ਸਾਰੇ ਪੀਰੀਅਡ 'ਚ ਪੈਸਾ ਖਾਣ ਦੇ ਦੂਜਾ ਕਰਨ ਦੇ ਕੀਤੇ, ਉਹਦਾ ਉਹ ਹਿੱਸਾ ਸੀ। ਪਿਓ ਇਹਦਾ ਮਨਪ੍ਰੀਤ ਬਾਦਲ ਦਾ, ਗੁਰਦਾਸ ਬਾਦਲ ਉਹਦੀ ਇਲੈਕਸ਼ਨ ਕੈਂਪੇਨ ਰਲ ਕਰਦਾ ਸੀ ਬਾਦਲ ਦੀ, ਕਿਹਨੂੰ ਪੈਸੇ ਦੇਣੇ ਨੇ, ਵੋਟਾਂ ਦੇ ਕੇ ਪੈਸੇ ਕਿਵੇਂ ਖਰੀਦਣੀ ਹੈ, ਕਿਹਨੂੰ ਚੁੱਪ ਕਰਵਾਉਣਾ, ਕਿਹਨੂੰ ਥਾਣਿਆਂ 'ਚ ਹਰਾਸ ਕਰਵਾਉਣਾ। ਤਾਂ ਤੁਸੀਂ 20 ਸਾਲ ਕਿਸੇ ਦਾ ਹਿੱਸਾ ਰਹੋ, ਫਿਰ ਆਲ ਆਫ ਏ ਸਡਨ ਤੁਸੀਂ ਕਹੋ ਜੀ ਮੈਂ ਤਾਂ ਹੁਣ ਯੁਧਿਸ਼ਠਰ ਦਾ ਅਵਤਾਰ ਧਾਰ ਲਿਆ, ਕਿਉਂਕਿ ਯੁਧਿਸ਼ਠਰ ਨੂੰ ਉਸ ਖਿੱਤੇ 'ਚ ਇਮਾਨਦਾਰ ਮੰਨਿਆ ਜਾਂਦਾ, ਜਿਵੇਂ ਮੈਂ ਤਾਂ ਬਿਲਕੁਲ ਕਲੀਨ ਹੈ। ਕਲੀਨ ਕਲੂਨ ਕੀ ਹੈ, ਜੋ ਹੈ ਸੀ ਉਹ ਹੈ ਹੀ ਹੈ। ਦੂਸਰੀ ਗੱਲ, ਉਹਨਾਂ ਨੇ ਇਹ ਕਹੀ ਕਿ ਬਈ ਲਿਖੀ ਹੈ ਕਿ ਵੀ ਜਿਵੇਂ ਬਾਦਲ ਨਹੀਂ ਚਾਹੁੰਦਾ ਕਿ ਹਰਿਮੰਦਰ ਸਾਹਿਬ ਦੇ ਵਿੱਚ ਜਾਂ ਓਵਰਆਲ ਕਿਤੇ ਵੀ ਖਾਲਿਸਤਾਨ ਦੀ ਗੱਲ ਹੋਏ, ਔਰ ਉਸ 'ਚੋਂ ਹੀ ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈ। ਇਸ ਬਾਰੇ ਤਾਂ ਮੈਂ ਅਕਸਰ ਇਹ ਦੁਹਰਾਉਂਦਾ ਵੀ ਸੰਤਾਂ ਦੇ ਦਾ ਹੀ ਇਹ ਕਹਿਣਾ ਕਿ ਵੀ ਇਹਦੀ ਪਤਲੂਨ ਲੋ ਆ ਕੇ ਦੇਖੋ ਥੱਲੇ ਖਾਕੀ ਨਿੱਕਰ ਪਾਈ ਹੋਈ ਹੈ। ਔਰ ਜਿਵੇਂ ਅਸੀਂ ਅਨੰਦਪੁਰ ਸਾਹਿਬ ਸਥਾਪਨਾ ਦਿਵਸ ਦੀ ਗੱਲ ਕਰਕੇ ਹਟੇ ਹਾਂ, 1999 ਦੇ 300 ਸਾਲਾ ਸਾਜਨਾ ਦਿਵਸ ਦੇ ਮੁੱਖ ਸਮਾਗਮ ਦੇ ਵਿੱਚ ਜਿਹੜਾ RSS ਦੇ ਜਿਹੜੇ ਸੈਂਕੜਿਆਂ ਵਲੰਟੀਅਰ ਖਾਕੀ ਨਿੱਕਰਾਂ ਪਾ ਕੇ ਉਹਨਾਂ ਨੇ ਮਾਰਚ ਕੀਤਾ ਸੀ, ਉਹਨਾਂ ਨੇ ਇਨਵਾਈਟ ਕੀਤਾ ਸੀ ਕਿ ਵੀ ਤੁਸੀਂ ਜੁਆਇਨ ਕਰੋ। ਸੋ ਮੈਨੂੰ ਡਰ ਹੈ ਵੀ ਇਹ ਹੁਣ ਅਨੰਦਪੁਰ ਸਾਹਿਬ ਦੀ ਜਿਹੜੀ ਸਥਾਪਨਾ ਦਾ 350ਵਾਂ ਦਿਨ ਮਨਾਉਣਾ, ਇਹਦੇ 'ਚ ਫਿਰ ਉਹੀ RSS ਦਾ ਡਰਾਮੇਬਾਜ਼ੀ ਨਾ ਹੋਏ। ਆਲਰੇਡੀ ਜਿਵੇਂ ਨੈਣਾ ਦੇਵੀ ਰੋਪਵੇ ਬਣਾਉਣ ਦੇ ਲਈ ਤੁਰੇ ਹੋਏ ਨੇ ਕਿ ਜੀ ਨੈਣਾ ਦੇਵੀ ਦੇ ਨਾਲ ਜੋੜਨਾ, ਕੋਈ ਹੋਰ ਜਿਹੜਾ ਹਿੰਦੂਤਵਾ ਦਾ ਹੀ, ਕਿਉਂਕਿ ਅਲਟੀਮੇਟਲੀ ਹਾਲਤ ਅਸੀਂ ਦੇਖ ਹੀ ਰਹੇ ਹਾਂ ਹੁਣ ਕੀ ਹੈ। ਅੱਜ ਹੀ ਇੱਕ ਪਿਕਚਰ ਸੀ ਲੁਧਿਆਣੇ ਦੀ ਕਿ ਵੀ ਈਵਨ ਸਾਈਨ ਬੋਰਡ ਹਿੰਦੀ 'ਚ ਲੱਗੇ ਨੇ ਜੀ, ਜਿਹੜੇ ਨਵੇਂ ਲਾਏ ਨੇ, ਟ੍ਰੈਫਿਕ ਪੁਲਿਸ ਨੇ ਲਾਇਆ ਲੁਧਿਆਣੇ ਦੇ, ਉਹਦੀ ਪਿਕਚਰ ਹੈ ਉਹਦੇ 'ਤੇ ਫੇਸਬੁੱਕ 'ਤੇ। ਸੋ ਹੁਣ ਸ਼ੁਰੂ ਹੋ ਗਿਆ, ਵੈਸੇ ਪੰਜਾਬੀ ਦੇ ਨਾਂ 'ਤੇ ਰਾਜ ਬਣਿਆ, ਉਹਦੀ ਸਟੇਟ ਲੈਂਗੁਏਜ ਪੰਜਾਬੀ ਹੈ, ਪਹਿਲਾਂ ਇਹਨਾਂ ਹਿੰਦੀ ਹੌਲੀ ਹੌਲੀ ਵਾੜੀ ਕਿ ਜੀ ਪੰਜਾਬੀ ਦੇ ਨਾਲ ਹਿੰਦੀ ਵੀ ਲਿਖ ਦਿਓ। ਹੁਣ ਮੋਦੀ ਨੇ ਉੱਤੋਂ ਆਰਡਰ ਚਾੜਿਆ ਹੋਇਆ, ਸਾਰੇ ਜਿਹੜੇ ਉਹਨਾਂ ਦੇ ਹਾਇਰ ਆਫਿਸਰ ਨੇ ਕਿ ਸਾਰਾ ਕੰਮ ਹਿੰਦੀ 'ਚ ਕਰੋ ਜੀ। ਤੇ ਇਹ ਪੰਜਾਬ 'ਚ ਪਹਿਲਾਂ ਹੀ ਇਹਨਾਂ ਨੇ ਪੰਜਾਬੀ ਬਿਲਕੁਲ ਹੀ ਉਡਾ ਦਿੱਤੀ, ਹਾਲਾਂਕਿ ਤਮਿਲਨਾਡੂ ਦੀ ਚੀਫ ਮਿਨਿਸਟਰ ਨੇ ਵੀ ਅਪੋਜ਼ ਕੀਤਾ, ਕਰੁਣਾਨਿਧੀ ਨੇ ਵੀ ਕਿਹਾ ਵੀ ਇਹ ਤੁਸੀਂ ਸਾਡੇ 'ਤੇ ਜੋ ਥੋਪੋਗੇ ਇਹ ਸਾਨੂੰ ਮਨਜ਼ੂਰ ਨਹੀਂ ਹੈ। ਪਰ ਇੱਕ ਵਾਰ ਤਾਂ ਮੋਦੀ ਨੇ, ਔਰ ਇਹ ਵੀ ਕਿ ਜੀ ਸੰਸਕ੍ਰਿਤ ਨੂੰ ਪ੍ਰਮੋਟ ਕਰਾਂਗੇ, ਹੁਣ ਸੁਸ਼ਮਾ ਸਵਰਾਜ ਫੋਰਨ ਮਿਨਿਸਟਰ ਨੇ ਸੰਸਕ੍ਰਿਤ ਦੇ ਵਿੱਚ ਸਹੁੰ ਚੁੱਕੀ, 2 ਦਰਜਨ ਮਿਨਿਸਟਰਾਂ ਔਰ ਮੈਂਬਰ ਪਾਰਲੀਮੈਂਟ ਨੇ ਸੰਸਕ੍ਰਿਤ ਸਹੁੰ ਚੁੱਕੀ। ਹਾਲਾਂਕਿ 2011 ਦੀ ਸੈਂਸਸ ਮੁਤਾਬਕ ਸਾਰੇ ਭਾਰਤ 'ਚ 50,000 ਲੋਕ ਨੇ ਕੁੱਲ ਜਿਹਨਾਂ ਨੇ ਸੰਸਕ੍ਰਿਤ ਨੂੰ ਆਪਣੀ ਮਦਰ ਟੰਗ ਲਿਖਾਇਆ ਹੋਇਆ ਜੀ। ਹੁਣ ਜਿੱਥੇ ਇਹ ਵਰਤਾਰਾ ਚੱਲ ਰਿਹਾ, ਬਾਦਲ ਤਾਂ ਜ਼ਾਹਰ ਹੈ ਵੀ ਪੂਰੇ ਤਰ੍ਹਾਂ ਹੀ ਉਹ ਤਾਂ RSS ਨੂੰ ਸਮਰਪਿਤ ਹੈ, ਉਹਨਾਂ ਦਾ ਸਵੰਮ ਸੇਵਕ ਹੈ। ਉਹ ਕਿਉਂ ਚਾਹੇਗਾ ਵੀ ਖਾਲਿਸਤਾਨ ਦੀ ਗੱਲ ਹੋਏ, ਉਹ ਮਾਨ ਸਾਹਿਬ ਕਰਨ, ਕੋਈ ਹੋਰ ਕਰੇ, ਉਹ ਤਾਂ ਸਿੱਖਾਂ ਨੂੰ ਖਾਕੀ ਨਿਕਰਾਂ ਪਵਾਉਣ 'ਤੇ ਆਇਆ ਹੋਇਆ। ਔਰ ਜੇ ਇਹਨੂੰ ਅਸੀਂ ਚੈਲੇਂਜ ਨੂੰ ਨਾ ਸਮਝੇ ਤਾਂ ਫਿਰ ਉਹੀ ਜੋ ਕੁਛ ਬਾਕੀਆਂ ਨਾਲ ਹੋ ਰਿਹਾ ਉਸ ਤੋਂ ਬਦਤਰ ਸਾਡੇ ਨਾਲ ਹੋਏਗਾ, ਕਿਉਂਕਿ ਸਾਨੂੰ ਤਾਂ ਉਸ ਦਿਨ ਤੋਂ ਇਹਨਾਂ ਨੇ ਮੁਆਫ ਨਹੀਂ ਕੀਤਾ ਹੋਇਆ ਜਦੋਂ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਉਣ ਤੋਂ ਨਾ ਕੀਤੀ ਸੀ। ਸੋ ਇਹ 5 ਸਦੀਆਂ ਦਾ ਵੈਰ ਇਹਨਾਂ ਨੇ June 84 'ਚ ਹਮਲਾ ਕਰਕੇ ਟੋਟਲ ਵਾਰ ਡਿਕਲੇਅਰ ਕੀਤੀ ਹੈ, ਔਰ ਇਹ RSS ਨੂੰ ਫਿਨਿਸ਼ ਕਰੇਗਾ ਫਾਈਨਲੀ ਜੇ ਅਸੀਂ ਜਾ ਕੇ ਇਹਨਾਂ ਨੂੰ ਕਰਾਰਾ ਜਵਾਬ ਨਾ ਦਿੱਤਾ ਜੀ। ਬਿਲਕੁਲ, ਬਹੁਤ ਬਹੁਤ ਧੰਨਵਾਦ ਵੀਰ ਹਰਦੀਪ ਸਿੰਘ ਜੀ ਦਾ ਜੀ। ਡਾਕਟਰ ਸਾਹਿਬ, ਇਸ਼ਾਰਾ ਹੋ ਗਿਆ ਬ੍ਰੇਕ 'ਤੇ ਜਾਣ ਦਾ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।